सत श्री अकाल जी, अज फिर बेहद खास गलबात लेके आए हैं। साडे नाल हैगा बाई याद करेवाल। बाई जी स्वागत है जी तुहाडा। पहला तां ते मैं दस दियां वी बाई जी जमीन नाल जुड़े हुए बंदे ने, मतलब खुल जिद्दां अकल आपां इमेज देखदे आं आपां विलन वाली फिल्मां दे विच, ते उन्ने ही मैं कहना वी उन्ने निमर दिल ने। बाई जी फिल्म नवी फिल्म आ रही है अपनी, किन्ना उत्साह तुहानू लंका? बहुत बहुत उत्साह जी, वधिया। इस बार असीं कंसैप्ट भी बहुत वधिया लैके आ रहे हैं, थोड़ा डिफरेंट जिहा पोलिटिकल ड्रामा जी, ते काफी अच्छा मजा आ रहा इहनूं फिल्म दे वक्त वी अच्छा लग रहा है। एक ना कोरोना दा दौर जिहा लंघिया, अपनी फिल्म इंडस्ट्री ते बड़ी मार पई जी, इहदा किन्ना क प्रभाव पिया बई थोड़े अपने कह लो कि कलाकारां दे उत्ते, फिल्मां दे उत्ते, कोई निजी तौर ते? नहीं देखो, कोरोना दा मार तां ऑल ओवर वर्ल्ड ही पिया है ना अपने ते, स्पैशली साडा काम अगर मैं आपदी गल करां तां साडी फिल्म लाइन इंडस्ट्री दी गल करां, बिल्कुल बहुत ज्यादा इफेक्ट पिया, क्योंकि बहुत ज्यादा लोगों नूं इत्थे रोजगार मिलदा, ते ओह एकदम जदों कोरोना करके बंद हो गया ते बहुत लोग सीगे जिहड़े कि उहदे घरां दे विच बंद होण वास्ते मजबूर हो गए, और उहनां दा हैंड टू माउथ जिहनां दा चलदा सी डेली वेजिस ते सीगे जिहड़े बेचारे, उहनां दा बहुत औखा हो गया सरवाइव करना, ते कोरोना ने बहुत वड्डी मार मारी है। बिल्कुल। इक भाई जी होर सवाल, ਜਿਹੜਾ ਥੀਏਟਰ ਆ ਜਾਂਦਾ, ਨਵੇਂ ਕਲਾਕਾਰ ਵੀ ਆਉਣਾ ਚਾਹੁੰਦੇ ਆ, ਹੈ ਨਾ, ਆਪਾਂ ਨੂੰ ਦੇਖ ਤੁਹਾਨੂੰ ਦੇਖਦੇ ਆ ਜੀ ਜੀ, ਤਾਂ ਉਹਨਾਂ ਲਈ ਕੀ ਕਹਿਣਾ ਚਾਹੋਗੇ ਵੀ ਕਿਸ ਕਿਸਮ ਦਾ ਮਿਹਨਤ ਕਰਨ ਵੀ ਤਾਂ ਕਿ ਉਹ ਥੋੜ੍ਹਾ ਬਹੁਤ, ਕਿਉਂਕਿ ਪੰਜਾਬ ਦੇ ਵਿੱਚ ਵੀ ਮੈਂ ਆਪਣਾ ਨਿੱਜੀ ਸੁਪਨਾ ਵੀ ਪੰਜਾਬ ਵੀ ਇੱਕ ਬਾਲੀਵੁੱਡ ਦੀ ਤਰ੍ਹਾਂ ਵੱਡੀ ਇੰਡਸਟਰੀ ਬਣੇ? ਜੀ ਹਾਂ ਬਿਲਕੁਲ ਬਿਲਕੁਲ, ਗੱਲ ਇਹ ਹੈ ਕਿ ਦੇਖੋ ਫਿਲਮ ਲਾਈਨ ਹੈ ਜਿਹੜੀ, ਇੱਕ ਚਾਹੇ ਐਕਟਿੰਗ ਹੈ, ਚਾਹੇ ਡਾਇਰੈਕਸ਼ਨ ਹੈ, ਚਾਹੇ ਟੈਕਨੀਕਲ ਐਸਪੈਕਟ ਕੋਈ ਵੀ ਹੈ ਫਿਲਮ ਮੇਕਿੰਗ ਦਾ, ਅਤੇ ਚਾਹੇ ਕ੍ਰੀਏਟਿਵ ਹੈ ਨਾ, ਦੋਨਾਂ ਦੇ ਵਿੱਚ ਇਹ ਇੱਕ, ਇਹ ਵੀ ਇੱਕ ਪ੍ਰੋਫੈਸ਼ਨ ਹੈ, ਇਹਨੂੰ ਵੀ ਐਜ਼ ਅ ਪ੍ਰੋਫੈਸ਼ਨ ਲਓ। ਇਹ ਇਹ ਜਿਵੇਂ ਆਪਾਂ ਡਾਕਟਰ ਬਣਦੇ ਹਾਂ, ਇੰਜੀਨੀਅਰ ਬਣਦੇ ਹਾਂ, ਜਾਂ ਹੋਰ ਜੋ ਵੀ, ਜਾਂ ਟੀਚਰ ਬਣਦੇ ਹਾਂ, ਵੀ ਉਹ ਆਪਾਂ ਇੱਕ ਡਿਗਰੀ ਕਰਕੇ ਆਉਂਦੇ ਹਾਂ, ਇੱਕ ਸਿੱਖ ਕੇ ਆਉਂਦੇ ਹਾਂ, ਤਾਂ ਇਹ ਵੀ ਇੱਕ ਪ੍ਰੋਫੈਸ਼ਨ ਹੈ। ਇਹਦੇ ਵਾਸਤੇ ਵੀ ਸਕੂਲਸ ਨੇ, ਕਾਲਜਸ ਨੇ, ਜਿੱਥੋਂ ਕਿ ਤੁਸੀਂ ਆਪਦੀ ਐਕਟਿੰਗ ਸਕਿੱਲਸ ਨੂੰ ਜਾਂ ਆਪਦੀ ਕ੍ਰੀਏਟਿਵ ਸਕਿੱਲਸ, ਜਾਂ ਇਟਸ ਡਾਇਰੈਕਸ਼ਨ ਜਾਂ ਟੈਕਨੀਕਲ ਪਾਰਟ ਕੋਈ ਵੀ ਹੈ, ਉਹਨੂੰ ਤੁਸੀਂ ਆਪਦੇ ਉਹਨੂੰ ਟ੍ਰੇਨ ਕਰਕੇ ਆਓ, ਤਾਂ ਤੁਹਾਡੇ ਵਾਸਤੇ ਬਹੁਤ ਈਜ਼ੀ ਹੋਊਗਾ। ਅਗਰ ਤੁਹਾਨੂੰ ਕੰਮ ਆਉਂਦਾ ਤਾਂ ਤੁਹਾਨੂੰ ਚਾਂਸ ਵੀ ਮਿਲੂਗਾ, ਅਤੇ ਕਈ ਵਾਰੀ ਕੀ ਹੁੰਦਾ ਕਿ ਤੁਹਾਨੂੰ ਚਾਂਸ ਮਿਲ ਜਾਂਦਾ ਪਰ ਤੁਹਾਨੂੰ ਕੰਮ ਨਹੀਂ ਆ ਰਿਹਾ ਹੁੰਦਾ, ਅਤੇ ਇਹਦੇ ਨਾਲ ਅਗਲੇ ਦਾ ਵੀ ਵੇਸਟ ਹੁੰਦਾ ਅਤੇ ਤੁਹਾਡਾ ਵੀ ਵੇਸਟ ਹੁੰਦਾ, ਅਤੇ ਤੁਸੀਂ ਇੱਕ ਹਾਸੇ ਦਾ ਪਾਤਰ ਬਣ ਜਾਂਦੇ, ਤਾਂ ਕੋਈ ਫਾਇਦਾ ਨਹੀਂ। ਇਹਨੂੰ ਸੀਰੀਅਸਲੀ ਲਓ, ਇੱਕ ਪ੍ਰੋਫੈਸ਼ਨ ਹੈ, ਇਹ ਪ੍ਰੋਫੈਸ਼ਨ ਦੀ ਤਰ੍ਹਾਂ ਇਹਨੂੰ ਲਓ, ਅਤੇ ਤਿਆਰ ਹੋ ਕੇ ਆਓ, ਪੂਰੀ ਤਿਆਰੀ ਕਰਕੇ ਆਓ, ਸਕੂਲਸ ਨੇ ਉੱਥੇ, ਐਡਮਿਸ਼ਨਸ ਲਓ, ਸਿੱਖੋ, ਸਾਰਾ ਕੁਝ ਕਰੋ, ਅਤੇ ਫਿਰ ਆਓ। ਪ੍ਰੋਫੈਸ਼ਨ ਇੱਕ ਵੀਰ ਜੀ, ਫਿਲਮੀ ਦੁਨੀਆ 'ਚ ਤੁਹਾਨੂੰ ਦੇਖਿਆ ਅਸੀਂ ਵੀ ਇੱਕ ਵਿਲਨ ਦੇ ਰੂਪ ਦੇ ਵਿੱਚ ਜੀ, ਕਈ ਵਾਰੀ ਨਿੱਜੀ ਤੌਰ ਤੇ ਤੁਹਾਨੂੰ ਜਵਾਕ ਟੱਕਰ ਪੈਣ, ਹੈ ਨਾ, ਤਾਂ ਉਹ ਫਿਰ ਕਿਵੇਂ ਜਿਹਾ ਬਿਹੇਵ ਕਰਦੇ ਆ ਵੀ ਬਈ ਬੰਦਾ ਖਤਰਨਾਕ ਜਾਂਦਾ ਵੀ ਪਰੇ ਹੋ ਜਾਈਏ, ਜਾਂ ਕਿਵੇਂ ਦਾ ਹੁੰਦਾ ਕੋਈ ਐਕਸਪੀਰੀਅੰਸ ਹੋਵੇ? ਨਹੀਂ ਏਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਹੁਣ ਇਹ ਨਾ ਪੁਰਾਣੇ ਜ਼ਮਾਨੇ ਦੀਆਂ ਗੱਲਾਂ, ਜਦੋਂ ਲੋਕਾਂ ਨੂੰ ਐਕਸਪੋਜ਼ਰ ਨਹੀਂ ਸੀ, ਪਰ ਹੁਣ ਸੋਸ਼ਲ ਮੀਡੀਆ ਦੇ ਨਾਲ ਟੈਕਨੋਲੋਜੀ ਇੰਨੀ ਜ਼ਿਆਦਾ ਡਿਵੈਲਪ ਹੋ ਗਈ ਹੈ ਕਿ ਹਰ ਬੰਦਾ, ਗਲੋਬਲਾਈਜੇਸ਼ਨ ਹੋਣ ਦੇ ਨਾਲ ਹਰ ਬੰਦਾ ਐਕਸਪੋਜ਼ ਹੋ ਗਿਆ, ਉਹਨਾਂ ਨੂੰ ਇਸ ਚੀਜ਼ਾਂ ਦਾ ਪਤਾ ਲੱਗ ਗਿਆ ਕਿ ਇਹ ਜਿਹੜੀ ਚੀਜ਼ ਹੈ ਇਹ ਇੱਕ ਕ੍ਰੀਏਟਿਵ ਚੀਜ਼ ਹੈ ਨਾ, ਇਹ ਇੱਕ ਕ੍ਰੀਏਟ ਕੀਤੀ ਗਈ ਹੈ, ਵੀ ਰੀਅਲ ਲਾਈਫ ਅਤੇ ਰੀਅਲ ਲਾਈਫ ਦਾ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ, ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਇਕੱਲਾ ਇੱਕ ਟੈਲੈਂਟ ਹੈ। ਹੁਣ ਉਹ ਇਹ ਨਹੀਂ ਦੇਖਦੇ, ਹੁਣ ਇਹ ਨਹੀਂ ਦੇਖਦੇ ਕਿ ਵਿਲਨ ਹੈ ਜਾਂ ਹੀਰੋ ਹੈ ਜਾਂ ਕੀ ਹੈ, ਉਹ ਦੇਖਦੇ ਕਿ ਬੰਦਾ ਕਿੰਨਾ ਕੁ ਟੈਲੈਂਟਡ ਹੈ, ਕਿੰਨੀ ਕੁ ਅੱਛੀ ਐਕਟਿੰਗ ਕਰਦਾ, ਜਾਂ ਕਿੰਨੀ ਕੁ ਅੱਛੀ ਕ੍ਰੀਏਟਿਵਿਟੀ ਹੈ ਇਹਦੀ, ਕੀ ਹੈ, ਮਤਲਬ ਉਹ ਚੀਜ਼ਾਂ ਨੂੰ ਲੋਕ ਨੋਟ ਕਰਦੇ ਆ। ਅਗਰ ਤੁਸੀਂ ਵਧੀਆ ਐਕਟਰ ਹੋ ਤਾਂ ਤੁਹਾਨੂੰ ਉਹ ਸਲਾਉਂਦੇ ਆ ਅਤੇ ਤੁਹਾਨੂੰ ਪਿਆਰ ਕਰਦੇ ਆ, ਐਸੀ ਗੱਲ ਨਹੀਂ ਹੈ। ਬਾਕੀ ਇਹ ਗੱਲਾਂ ਪੁਰਾਣੀਆਂ ਹੋ ਗਈਆਂ, ਅਮਰੀਸ਼ ਪੁਰੀ ਹੋਣਾ ਅੱਗੇ ਹੁੰਦਾ ਸੀ, ਹੁਣ ਲੋਕ ਬਹੁਤ ਸਮਝਦਾਰ, ਬਹੁਤ ਐਕਸਪੋਜ਼ ਹੋ ਗਿਆ, ਹੁਣ ਮੇਰਾ ਕੋਈ ਇੱਦਾਂ ਦਾ ਐਕਸਪੀਰੀਅੰਸ ਹੋਇਆ ਨਹੀਂ ਹੈਗਾ ਜੀ। ਇੱਕ ਹੋਰ ਸਵਾਲ ਵੀ ਬਾਲੀਵੁੱਡ ਆ, ਇੱਧਰ ਆਪਣਾ ਪੰਜਾਬ, ਅਤੇ ਉਸ ਮੁਕਾਬਲੇ ਪਿਛਲੇ ਇੱਕ ਸਾਲਾਂ ਦੇ ਵਿੱਚ ਆਪਾਂ ਕਿੰਨਾ ਕੁ ਉੱਤੇ ਗ੍ਰਾਫ ਆਪਣਾ ਕਿੰਨਾ ਕੁ ਵਧਿਆ ਵਾ, ਵੀ ਤੁਹਾਨੂੰ ਲੱਗਦਾ ਬਾਲੀਵੁੱਡ ਦੀ ਟੱਕਰ ਦੇ ਵਿੱਚ? ਜੀ ਹਾਂ, ਆਪਣਾ ਗ੍ਰਾਫ ਬਹੁਤ ਜ਼ਿਆਦਾ ਵਧਿਆ। ਦੇਖ, ਅਗਰ ਆਪਾਂ ਦੇਖੀਏ ਤਾਂ ਬਾਲੀਵੁੱਡ ਹੈ ਜਿਹੜਾ, ਉਹਦੀ ਜਿਹੜੀ ਟੈਰੀਟਰੀ ਹੈ ਬਹੁਤ ਵੱਡੀ ਹੈ, ਬਹੁਤ ਵਾਸਟ ਹੈ, ਇਸ ਕਰਕੇ ਉਹਨਾਂ ਦੇ ਕਨਸੈਪਟ ਆ ਜਿਹੜੇ ਉਹ ਹਿਸਾਬ ਦੇ ਨੇ, ਅਤੇ ਔਰ ਉਹਨਾਂ ਦੇ ਜਿਹੜੇ ਬਜਟ ਨੇ ਉਹ ਵੀ ਉਸ ਹਿਸਾਬ ਦੇ ਵੱਡੇ ਨੇ, ਵਾਸਟ ਬਜਟ ਨੇ। ਸਾਡੀ ਟੈਰੀਟਰੀ ਬਹੁਤ ਛੋਟੀ ਹੈ, ਬਟ ਹੁਣ ਇਹ ਕਿ ਪੰਜਾਬੀ ਜਿਵੇਂ ਜਿਵੇਂ ਰੋਜ਼ਗਾਰ ਕਰਕੇ ਪੂਰੀ ਦੁਨੀਆਂ ਦੇ ਵਿੱਚ ਫੈਲ ਚੁੱਕੇ ਨੇ, ਤਾਂ ਹੁਣ ਹੌਲੀ ਹੌਲੀ ਸਾਡੀ ਟੈਰੀਟਰੀ ਵੱਧ ਰਹੀ ਹੈ, ਸਾਨੂੰ ਓਵਰਸੀਜ਼ ਬਹੁਤ ਅੱਛਾ ਬਿਜ਼ਨਸ ਮਿਲਣ ਲੱਗ ਗਿਆ, ਉਸ ਹਿਸਾਬ ਨਾਲ ਸਾਡੀ ਇੰਡਸਟਰੀ ਵੀ ਨਵੀਂ ਸੀਗੀ, ਪਰ ਹੁਣ ਇੰਡਸਟਰੀ ਜਿਵੇਂ ਜਿਵੇਂ ਪੁਰਾਣੀ ਹੁੰਦੀ ਜਾ ਰਹੀ ਹੈ ਅਤੇ ਗਰੋ ਕਰਦੀ ਜਾ ਰਹੀ ਹੈ, ਹੈ ਨਾ, ਜਿਵੇਂ ਜਿਵੇਂ ਮੈਚਿਓਰ ਹੋ ਰਹੀ ਹੈ ਉਵੇਂ ਉਵੇਂ ਸਾਡਾ ਜਿਹੜਾ ਲੈਵਲ ਉਹ ਵੱਧਦਾ ਜਾ ਰਿਹਾ, ਔਰ ਅੱਜ ਦੀ ਡੇਟ ਦੇ ਵਿੱਚ ਅਗਰ ਆਪਾਂ ਦੇਖੀਏ ਤਾਂ ਕੋਈ ਖਾਸ ਡਿਫਰੈਂਸ ਰਹਿ ਨਹੀਂ ਗਿਆ ਬਾਲੀਵੁੱਡ ਦਾ ਅਤੇ ਪੰਜਾਬੀ ਇੰਡਸਟਰੀ ਦਾ, ਕੋਈ ਖਾਸ ਡਿਫਰੈਂਸ ਨਹੀਂ ਹੈ, ਕਿਉਂਕਿ ਜਿਹੜੀ ਮੇਕਿੰਗ ਦੀ ਟੈਕਨੋਲੋਜੀ ਹੈ, ਟੈਕਨੀਕ ਆ, ਉਹ ਤਾਂ ਤਕਰੀਬਨ ਸੇਮ ਹੀ ਹੈ, ਗੱਲ ਸਿਰਫ ਹੈਗੀ ਹੈ ਪ੍ਰੋਡਕਸ਼ਨ ਵੈਲਿਊ ਦੀ। ਪ੍ਰੋਡਕਸ਼ਨ ਵੈਲਿਊ ਡਿਪੈਂਡ ਕਰਦੀ ਹੁੰਦੀ ਹੈ ਬਿਜ਼ਨਸ ਦੇ ਹਿਸਾਬ 'ਤੇ, ਵੀ ਤੁਹਾਡਾ ਬਿਜ਼ਨਸ ਕਿੱਡਾ ਵੱਡਾ, ਤੁਹਾਡੀ ਟੈਰੀਟਰੀ ਕਿੱਡੀ ਵੱਡੀ, ਉਸ ਹਿਸਾਬ ਨਾਲ ਟੈਰੀਟਰੀ ਵੱਧ ਰਹੀ ਹੈ ਤਾਂ ਸਾਡੇ ਬਜਟ ਵੀ ਵੱਧ ਰਹੇ ਨੇ, ਸਾਡਾ ਬਿਜ਼ਨਸ ਵੀ ਵੱਧ ਰਿਹਾ, ਇਸ ਕਰਕੇ ਅਸੀਂ ਹੁਣ ਤਕਰੀਬਨ ਉਹਨਾਂ ਦੇ ਨੇੜੇ ਹਾਂ, ਅਤੇ ਉਹਨਾਂ ਨੂੰ ਉਮੀਦ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਕਿ ਪੰਜਾਬੀ ਇੰਨੇ ਜ਼ਿਆਦਾ ਜੋਸ਼ ਨਾਲ ਜੋ ਵੀ ਕੰਮ ਕਰਦੇ ਇੰਨੇ ਜੋਸ਼ ਨਾਲ ਕਰਦੇ ਨੇ, ਇੰਨੇ ਪੈਸ਼ਨ ਨਾਲ ਕਰਦੇ ਨੇ, ਜਿਸ ਪੈਸ਼ਨ ਨਾਲ ਹੁਣ ਆਪਣੇ ਮੁੰਡੇ ਕਰ ਰਹੇ ਨੇ, ਤਾਂ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿ ਅਸੀਂ ਬਹੁਤ ਵੱਡੀ ਟੱਕਰ ਦੇਵਾਂਗੇ ਬਾਲੀਵੁੱਡ ਨੂੰ, ਜਿਵੇਂ ਕਿ ਸਾਊਥ ਵਾਲੇ ਦਿੰਦੇ ਨੇ, ਅਸੀਂ ਵੀ ਉਦੋਂ ਵਧੀਆ ਦੇਵਾਂਗੇ, ਕਿਉਂਕਿ ਅਸੀਂ ਕੰਪੀਟ ਕਰਾਂਗੇ ਜਾ ਕੇ ਹਾਲੀਵੁੱਡ ਦੇ ਨਾਲ, ਕਿਉਂਕਿ ਸਾਡੇ ਜਿਹੜੇ ਪੰਜਾਬੀ ਨੇ ਅਸੀਂ ਆਲ ਓਵਰ ਵਰਲਡ ਫੈਲ ਚੁੱਕੇ ਹਾਂ, ਅਤੇ ਅਸੀਂ ਅਗਰ ਅਸੀਂ ਪੰਜਾਬੀ ਫਿਲਮ ਦੀ ਗੱਲ ਕਰਦੇ ਹਾਂ ਤਾਂ ਸਾਡੇ ਉਹੀ ਬੱਚੇ ਹਾਲੀਵੁੱਡ ਦੀ ਅਰਨੋਲਡ ਸ਼ਿਵਾਜ਼ਨੀਗਰ ਜਾਂ ਸ਼ੇਨ ਕਾਨਰੀ, ਜੇਮਸ ਬੌਂਡ ਹੋ ਗਏ ਜਿਵੇਂ, ਹੈ ਨਾ, ਇਹਨਾਂ ਸਾਰਿਆਂ ਦੀ ਗੱਲ ਕਰਦੇ ਨੇ।
ਕਿਹੜੀ ਚੀਜ਼ ਤੁਹਾਨੂੰ ਲੱਗਦੀ ਹੁੰਦੀ ਹੈ ਵੀ ਯਾਰ ਮੈਂ ਆਹ ਫਿਲਮ ਕਰਾਂ, ਕਿਉਂਕਿ ਆਪਸ਼ਨਾਂ ਤੁਹਾਡੇ ਕੋਲ ਬਹੁਤ ਹੋਣਗੀਆਂ ਯਕੀਨਨ, ਤੁਸੀਂ ਬਹੁਤ ਵੱਡਾ ਚਿਹਰਾ ਹੋ ਜੀ ਜੀ, ਕਿਹੜਾ ਕਿਹੜੀ ਚੀਜ਼ ਨੂੰ ਮੁੱਖ ਰੱਖਦੇ ਹੋ ਵੀ ਭਾਈ ਮੈਂ ਆਹ ਕਰਾਂ? ਨਹੀਂ ਦੇਖੋ ਹੁਣ ਕੀ ਹੋ ਗਿਆ ਵੀ ਇੱਕ ਤਾਂ ਆਪਾਂ ਐਂਟਰਟੇਨਮੈਂਟ ਨੂੰ ਲੈ ਕੇ ਚੱਲਦੇ ਹਾਂ ਵੀ ਨਰੋਲ ਪਰੋਲ ਐਂਟਰਟੇਨਮੈਂਟ ਹੈ ਨਾ, ਪਰ ਇਕੱਲਾ ਇਹ ਐਂਟਰਟੇਨਮੈਂਟ ਨਹੀਂ ਹੈ। ਅਗਰ ਤੁਸੀਂ ਕਨਸੈਪਟ ਬੇਸ ਪ੍ਰੋਜੈਕਟ ਵੀ ਕਰਦੇ ਹੋ ਤਾਂ ਜਿਹਦੇ ਵਿੱਚ ਕਿ ਤੁਸੀਂ ਇੱਕ ਟੀਚ ਕਰਦੇ ਹੋ ਨਾ ਕੋਈ ਚੀਜ਼ ਨੂੰ, ਕਿਸੇ ਕੋਈ ਚੀਜ਼ ਨੂੰ ਆਪਾਂ ਸਿਖਾਉਂਦੇ ਹਾਂ ਆਪਣੀ ਨਵੀਂ ਜਨਰੇਸ਼ਨ ਨੂੰ, ਕੁਛ ਨਵਾਂਪਨ ਦਿਖਾਉਂਦੇ ਹਾਂ, ਕੁਛ ਨਵੀਂ ਗੱਲ ਕਰਦੇ ਹਾਂ, ਕੁਛ ਇਨਸਾਫ ਦੀ ਗੱਲ ਕਰਦੇ ਹਾਂ ਜਾਂ ਆਪਾਂ ਆਪਣੇ ਲਾਅ ਦੀ ਗੱਲ ਕਰਦੇ ਹਾਂ ਜਾਂ ਠੀਕ ਹੈ ਕਿ ਨਹੀਂ, ਜੋ ਕਿਉਂਕਿ ਆਪਣੀ ਕੰਟਰੀ ਵੀ ਡਿਵੈਲਪਿੰਗ ਕੰਟਰੀ ਹੈ ਤਾਂ ਇਹਦੇ ਵਿੱਚ ਕਰਪਸ਼ਨ ਵੀ ਹੈ, ਸਾਰਾ ਕੁਛ ਆ, ਕਾਫੀ ਕੁਛ ਆ, ਉਹ ਸਾਰੀਆਂ ਅਗਰ ਆਪਾਂ ਮੁੱਦਿਆਂ ਦੀ ਗੱਲ ਕਰਦੇ ਹਾਂ ਤਾਂ ਆਪਣੇ ਕੋਲ ਕੰਟੈਂਟ ਨੇ, ਤਾਂ ਮੈਂ ਕੰਟੈਂਟ ਬੇਸ ਨੂੰ ਜ਼ਿਆਦਾ ਪ੍ਰੈਫਰ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਿ ਉਹਦੇ ਵਿੱਚ ਮੈਨੂੰ ਕੁਛ ਪੋਰਟਰੇ ਕਰਨ ਦਾ ਮੌਕਾ ਮਿਲੇ। ਠੀਕ ਹੈ, ਬਾਕੀ ਐਂਟਰਟੇਨਮੈਂਟ ਵਾਸਤੇ ਕਾਮੇਡੀ ਤਾਂ ਹੈ ਹੀ ਹੈ, ਕਾਮੇਡੀ ਵੀ ਬਹੁਤ ਮਤਲਬ ਕਿ ਕੋਈ ਛੋਟੀ ਮੋਟੀ ਚੀਜ਼ ਨਹੀਂ, ਕਾਮੇਡੀ ਕਰਨੀ ਬਹੁਤ ਔਖੀ ਹੁੰਦੀ ਹੈ ਇਨਫੈਕਟ, ਬਟ ਮੈਂ ਪ੍ਰੈਫਰ ਕਰਦਾ ਐਂਟਰਟੇਨਮੈਂਟ ਦੇ ਨਾਲ ਨਾਲ ਐਜੂਕੇਟ ਕਰਨਾ। ਸੋ ਆਖਰੀ ਸਵਾਲ ਮੇਰਾ, ਵੀ ਨਵੀਂ ਫਿਲਮ ਆ ਰਹੀ ਹੈ ਲੰਕਾ ਗ੍ਰੈਮਿਨ ਮੀਡੀਆ ਦੇ ਵਿੱਚ, ਤਾਂ ਇਹਦੇ ਵਿੱਚ ਤੁਹਾਨੂੰ ਕੀ ਲੱਗਿਆ ਵੀ ਖਿੱਚ ਦਾ ਕੇਂਦਰ ਤੂੰ? ਇਹ ਇੱਕ ਪੋਲੀਟੀਕਲ ਡਰਾਮਾ ਹੈ ਜੀ, ਇਹਦੇ ਵਿੱਚ ਖਿੱਚ ਦਾ ਕੇਂਦਰ ਇਹੀ ਹੈ ਕਿ ਇਹ ਆਮ ਫਿਲਮਾਂ ਤੋਂ ਹਟ ਕੇ ਟੋਟਲ, ਆਪਾਂ ਕਹਿ ਦਿੰਦੇ ਹਾਂ ਹਰ ਬੰਦਾ ਜਦੋਂ ਵੀ ਕੋਈ ਨਵੀਂ ਫਿਲਮ ਲੈ ਕੇ ਆਉਂਦਾ ਕਹਿੰਦਾ ਮੇਰੀ ਫਿਲਮ ਹਟ ਗਿਆ, ਬਟ ਸੱਚਮੁੱਚ ਇਹ ਫਿਲਮ ਵਾਕਈ ਹਟ ਗਿਆ ਕਿਉਂਕਿ ਇੱਕ ਬਹੁਤ ਵੱਡਾ ਪੋਲੀਟੀਕਲ ਡਰਾਮਾ ਹੈ। ਤੁਸੀਂ, ਤੁਹਾਨੂੰ ਟਾਈਟਲ ਤੋਂ ਮਹਿਸੂਸ ਹੋ ਗਿਆ ਹੋਊਗਾ ਕਿ ਲੰਕਾ, ਲੰਕਾ ਮਤਲਬ ਕਿ ਆਪਾਂ ਸਟੋਰੀ ਸਾਰੀ ਸੁਣੀ ਹੈ, ਆਪਣਾ ਰਾਵਣ ਆ ਜਾਂਦਾ ਜੀ, ਹਾਂ ਆਪਣੇ ਦਿਮਾਗ 'ਚ ਇੱਕਦਮ ਰਾਵਣ ਆਉਂਦਾ ਨਾ ਲੰਕਾ, ਲੰਕਾ ਇੱਕ ਫੈਮਿਲੀ ਦੀ ਸਟੋਰੀ ਲੈ ਲਓ, ਚਾਹੇ ਤੁਸੀਂ ਕਿਸੇ ਵੀ ਚੀਜ਼ ਦੀ ਲੈ ਲਓ, ਲੰਕਾ ਦੇ ਵਿੱਚ, ਲੰਕਾ ਦਾ ਮੇਨ ਮੁੱਦਾ ਕੀ ਸੀ? ਘਰ ਕਾ ਬੇਦੀ ਲੰਕਾ ਢਾਏ, ਠੀਕ ਹੈ ਕਿ ਨਹੀਂ, ਉਹ ਉਹ ਮੇਨ ਮੁੱਦਾ ਆ ਜਾਂਦਾ ਜਦੋਂ ਆਪਾਂ ਲੰਕਾ ਦੀ ਗੱਲ ਕਰਦੇ ਹਾਂ। ਤਾਂ ਇਹਦੇ ਵਿੱਚ ਵੀ ਅਸੀਂ ਇੱਕ ਪੋਲੀਟੀਕਲ ਡਰਾਮਾ ਹੈ, ਪੋਲੀਟੀਕਲ ਡਰਾਮੇ ਦੇ ਵਿੱਚ ਬਿਟਰੇਲ ਵੀ ਹੈ ਅਤੇ ਧੋਖੇ, ਉਸ ਇਹ ਸਾਰੀਆਂ ਚੀਜ਼ਾਂ ਹੈਗੀਆਂ, ਪੋਲੀਟੀਕਲ ਡਰਾਮਾ ਅਤੇ ਪੋਲੀਟਿਕਸ ਹੈ, ਇਹ ਸਾਰੀਆਂ ਚੀਜ਼ਾਂ ਹੈਗੀਆਂ ਇਹਦੇ ਵਿੱਚ, ਤਾਂ ਕਿ ਕਿਹਦਾ ਨਾਲ ਜੀ ਹਾਂ, ਕਾਫੀ ਕਾਫੀ ਕਲੋਜ਼ ਟੂ ਲਾਈਫ ਹੈ ਇਹ, ਅਤੇ ਇਹਦੇ ਵਿੱਚ ਕਾਫੀ ਚੀਜ਼ਾਂ ਨੇ ਜਿਹੜੀਆਂ ਕਿ ਡੇ ਟੂ ਡੇ ਲਾਈਫ ਦੇ ਨਾਲ ਆਪਾਂ ਕੋਰਿਲੇਟ ਕਰ ਸਕਦੇ ਹਾਂ। ਇਹਦੇ ਵਿੱਚ ਆਖਰੀ ਹਿੱਸਾ ਰਹਿ ਗਿਆ, ਸੋਰੀ, ਮੈਂ ਆਪਣਾ ਵਿਲਨ ਦਾ ਰੋਲ ਮਿਲੂਗਾ ਤੁਹਾਨੂੰ ਯਾਦਗਰੇਵਾਲ ਦੇ ਰੂਪ ਦੇ ਵਿੱਚ ਜਾਂ ਕੁਛ ਹੋਰ ਰੋਲ ਮਿਲੂਗਾ? ਨਹੀਂ ਨਹੀਂ ਨਹੀਂ, ਇਹਦੇ ਵਿੱਚ ਮੈਂ ਇੱਕ ਵਿਲਨ ਨਹੀਂ ਕਹਿ ਸਕਦੇ ਤੁਸੀਂ ਉਹਨੂੰ, ਇੱਕ ਵਧੀਆ ਕੈਰੈਕਟਰ ਹੈਗਾ ਜੀ, ਕਿਉਂਕਿ ਬਾਕੀ ਜੇ ਆਪਾਂ ਦੇਖੀਏ, ਹੁਣ ਜੇ ਮੈਂ ਸਟੋਰੀ ਤੁਹਾਨੂੰ ਥੋੜ੍ਹੀ ਜਿਹੀ ਦੱਸ ਦੂੰਗਾ ਤਾਂ ਡਿਸਕਲੋਸ, ਬਟ ਫਿਰ ਵੀ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਆਪਦੇ ਕੈਰੈਕਟਰ ਬਾਰੇ ਕਿ ਇਸ ਫਿਲਮ ਦੇ ਵਿੱਚ ਮੇਰਾ ਕੈਰੈਕਟਰ ਪੋਜ਼ਿਟਿਵ ਹੀ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਨੈਗੇਟਿਵ ਸ਼ੇਡ ਹੈ ਉਹ ਕੁਛ ਹੋਰ ਕੈਰੈਕਟਰਸ ਕੋਲ ਹੈ, ਮੇਰੇ ਕੋਲ ਨਹੀਂ ਹੈ ਇਸ ਵਾਰ, ਇਸ ਵਾਰ ਮੇਰਾ ਪੋਜ਼ਿਟਿਵ ਹੈ ਅਤੇ ਐਤਕੀ ਥੋੜ੍ਹਾ ਡਿਫਰੈਂਟ, ਅਲੱਗ ਅਲੱਗ ਦੇਖਣ ਨੂੰ ਮਿਲੂਗਾ। ਯਕੀਨਨ ਸਾਨੂੰ ਉਮੀਦ, ਦਰਸ਼ਕੋ ਆਪਾਂ ਕਰਾਂਗੇ ਕਿ ਭਰਮਾ ਹੁੰਗਾਰਾ ਮਿਲੇ ਯਾਦਗਰੇਵਾਲ ਸਾਹਿਬ ਨੇ, ਵੱਡਾ ਚਿਹਰਾ ਨੇ ਅਤੇ ਫਿਲਮ ਵੀ ਵੱਡੀ ਹੋਊਗੀ ਅਤੇ ਨਵਾਂ ਰੂਪ ਵੀ ਆਪਾਂ ਨੂੰ ਵੇਖਣ ਨੂੰ ਮਿਲੂਗਾ। ਗਰੇਵਾਲ ਸਾਹਿਬ, ਸ਼ੋਭੀ ਸ਼ਾਮਾਂ ਅਤੇ ਮਿਹਰਬਾਨੀ, ਸਮਾਂ ਤੋਂ ਦੱਸਣ, ਥੈਂਕ ਯੂ, ਮਿਹਰਬਾਨੀ, ਥੈਂਕ ਯੂ ਸਰ, ਥੈਂਕ ਯੂ।